So guys, day 6. Epa ye pa kitte chalne? We're going to Flex Fitness in Green Meadows. Flex Fitness in Green Meadows in Napier or Hastings? In Napier. And main ta gym launi nahi bhai unna ne launi aa. Main va wahi chalna. Flex karan. ਸਤਿਕਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ ਕੁਮਨ ਅੱਜ ਅਸੀਂ ਜਾਵਾਂਗੇ ਸ਼ਾਮ ਨੂੰ ਹੇਸਟਿੰਗ ਪਰ ਉਸ ਤੋਂ ਪਹਿਲਾਂ ਅਸੀਂ ਜਾ ਰਹੇ ਹਾਂ ਜਿਮ ਅੱਜ ਮੇਰਾ ਸ਼ੋਲਡਰ ਟ੍ਰਾਈਸੈਪ ਦਾ ਵਰਕਆਊਟ ਹੈ ਕੱਲ੍ਹ ਅਸੀਂ ਸੈਸ਼ਨ ਕੀਤਾ ਸੀ ਚੈਸ ਦਾ ਸੋ ਉਹਨੂੰ ਕਵਰ ਕਰਨਗੇ ਗਗਨ ਜੀ ਔਰ ਗਗਨ ਅੱਜ ਟ੍ਰੇਨ ਕਰੇਗਾ ਕਿ ਟ੍ਰੇਨ ਕਰ ਰਹੇ ਮੈਂ ਬਾਈ ਅੱਜ ਉਹ ਲਾ ਰਿਹਾ ਕੇਲੇ ਉਹ ਮੈਂ ਪੈਕ ਕਰ ਸੇਬ ਜਿਹੜੇ ਫਰੂਟਸ ਨੇ ਉਹ ਲਾ ਰਿਹਾ ਬਾਈ ਸੋ ਮਿਲਦੇ ਹਾਂ ਜੀ ਛੇਤੀ ਬਾਏ ਬਾਏ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ ਕੁਮਨ ਔਰ ਸੋ ਸਾਡਾ ਇਹ ਹੈਲਥ ਐਂਡ ਫਿਟਨੈਸ ਟੂਰ ਫੁੱਲ ਸਵਿੰਗ 'ਤੇ ਚੱਲ ਰਿਹਾ ਅੱਜ ਅਸੀਂ ਨੇਪੀਅਰ 'ਚ ਹਾਂ ਔਰ ਕੱਲ੍ਹ ਜੋ ਅਸੀਂ ਸੈਮੀਨਾਰ ਕਰ ਰਹੇ ਸੀ ਇਸ ਜਿਮ ਦੇ ਵਿੱਚ ਤਾਂ ਮੈਨੂੰ ਬਹੁਤ ਸਾਰੇ ਫਰੈਂਡਸ ਨੇ ਕੁਸ਼ਚਨ ਕੀਤਾ ਵੀ ਭਾਅ ਜੀ ਕਿਹੜੀ ਚੀਜ਼ ਤੁਹਾਨੂੰ ਇੰਨਾ ਇੰਸਪਾਇਰ ਕਰਦੀ ਹੈ ਕਿਹੜੀ ਚੀਜ਼ ਤੁਹਾਨੂੰ ਇੰਨੀ ਐਨਰਜੀ ਦਿੰਦੀ ਹੈ ਵੀ ਤੁਸੀਂ ਇੰਨਾ ਹਾਰਡਵਰਕ ਟ੍ਰੇਨ ਕਰਦੇ ਹੋ ਸੋ ਫਰੈਂਡਸ ਅੱਜ ਮੈਂ ਇੰਟਰੋਡਿਊਸ ਕਰ ਰਿਹਾ ਇੱਕ ਮੇਰਾ ਦੋਸਤ ਹੈ ਜਿਹਨੂੰ ਮੈਂ ਜਿਮ 'ਚ ਦੇਖਿਆ ਕਿ ਉਹ ਬਹੁਤ ਹੀ ਉਹਦੀ ਇੰਸਪੀਰੇਸ਼ਨਲ ਸਟੋਰੀ ਹੈ ਜੇ ਤੁਸੀਂ ਉਹਨੂੰ ਦੇਖੋਗੇ ਗੱਲਬਾਤ ਕਰੋਗੇ ਤਾਂ ਤੁਹਾਨੂੰ ਇੰਸਪੀਰੇਸ਼ਨ ਮਿਲੇਗੀ ਔਰ ਮੈਨੂੰ ਲੱਗਦਾ ਕਿ ਤੁਹਾਨੂੰ ਜ਼ਰੂਰ ਦੇਖਣਾ ਚਾਹੀਦਾ ਬਹੁਤ ਕੁਝ ਸਿੱਖਣਾ ਚਾਹੀਦਾ ਸੋ ਇਹ ਹੈ ਮੇਰਾ ਫਰੈਂਡ ਵਿਲੀ ਜੋ ਸਾਨੂੰ ਜਿਮ 'ਚ ਮਿਲੇ ਵਿਲੀ ਵੈਲਕਮ ਟੂ ਵਰਿੰਦਰ ਹੈਲਥ ਬਲੌਗਸ ਐਂਡ ਵੀ ਆਰ ਡੂਇੰਗ ਅ ਹੈਲਥ ਐਂਡ ਫਿਟਨੈਸ ਟੂਰ ਇਨ ਨਿਊਜ਼ੀਲੈਂਡ ਹੀ ਇਜ਼ ਔਰਗਨਾਈਜ਼ਰ ਮਿਸਟਰ ਅਮਿਤ ਸੋ ਯੂ ਕੈਨ ਸੀ ਗਾਇਸ ਹੀ ਲੋਸ ਹਿਸ ਲੈਗਸ ਹਾਊ ਯੂ ਕੈਨ ਲੋਸ ਯੂਰ ਲੈਗ Motor vehicle accident, car crash. Car crash? Yeah. Before how many years? 17. 17. 17 years. Oh, I'm really so sorry for this happens with you. But you never give up. You want to train every day? Yeah. Yeah. What kind of energy you have? What will give you motivation and inspiration? It's my friends and my sick friends. They can't actually get up out of bed and do things. So friends, really friends, inspiration. Friends, family. Family. Yeah, I'll motivate myself as well. Push myself pretty hard. So friends, you can see he lost his one leg and today I'm just watching on leg press. He's doing a leg press with one leg. So he's really inspired me. Why I'm interacting with him, you can saw he don't have his leg, but he's doing weight training. So many people asked me last day, Paji, what kind of people gives you so much inspiration, so much energy to continue this? So Willie is one of the main, I just saw today, he's inspired me too much, he's motivated me too much. So people like this, if he can do, why you don't know? So Amit, you want to interact? No, I'm actually feeling inspired and motivated from yourself as well. It's so nice to, we don't really have any excuses. You're going to be an inspiration, you already are to people around you, but hopefully through the media, a whole lot of people around the world possibly. Yeah. You want to say something, few words, those people are crashed in accident, lost his organs, his parts, but they might be feel there's something he don't have and continue with his life. Yeah, all those people that got lost limbs, problems, you know, health problems, just never give up, go hard. If there's something inside you, push yourself, you'll achieve it. That's pretty much it. Never so man, this is a man with a great muscle in his body. He is a man with a golden heart and great heart. So you never give up in your life. So try. I'm trying to learn so many things from this kind of person. So thank you very much, Sat Sri Akal ji. ਭਾਈ ਦੇ ਰੂਮ 'ਚ ਸਨੀਕਿੰਗ ਕਰਨਾ ਆਪਾਂ ਮੋਬਾਈਲ ਚੋਰੀ ਕਰ ਲਿਆ ਵੇਖ ਲਓ ਜੇ ਕੋਈ ਕੰਮ ਦੀ ਚੀਜ਼ ਹੈ ਗੱਲਾਂ ਭਾਈ ਨੇ ਪਾਣੀ ਗੰਦਾ ਭਾਈ ਨੇ ਪਾਣੀ ਤਾਂ ਨਹੀਂ ਗੰਦਾ ਕੀਤਾ ਨਹੀਂ ਕੀਤਾ ਆ ਲਓ ਬਾਈ ਥੈਂਕ ਯੂ ਜੀ ਥੈਂਕ ਯੂ ਭਾਈ ਥੈਂਕ ਯੂ ਦਰਵਾਜ਼ੇ 'ਤੇ ਖੜੇ ਹੋ ਚਾਬੀ ਲੋਕ ਹੋ ਗਈ ਐਵੇਂ ਖੜ ਜਾਓ ਭਾਈ ਦਰਵਾਜ਼ੇ 'ਤੇ ਐਵੇਂ ਕਰਕੇ ਨਿਕਲ
ਜਿਮ ਲਾ ਲਈ ਹੋਰ ਰੋਟੀ ਖਾ ਲਈ ਖਾ ਲਈ ਨੈਪ ਲੈ ਲਈ ਹੁਣ ਆਪਾਂ ਕਿੱਥੇ ਚੱਲੇ ਬਲਫ ਹਿਲ ਬਲਫ ਹਿਲ ਚੱਲੇ ਨੇਪੀਅਰ ਹੇਸਟਿੰਗ ਨੇਪੀਅਰ ਨੇਪੀਅਰ ਦੇ ਵਿੱਚ ਬਲਫ ਹਿਲ ਕਿੰਨੀ ਕੁ ਦੂਰ ਆ ਮੇਬੀ 5 ਮਿੰਟਸ ਡਰਾਈਵ 5 ਮਿੰਟਸ ਡਰਾਈਵ ਤੇ ਬਿਊਟੀਫੁਲ ਓਸ਼ਨ ਵਿਊਸ ਤੇ ਡ੍ਰੋਨ ਸ਼ਾਟਸ ਕਮਿੰਗ ਨੈਕਸਟ ਡੇ ਓਕੇ ਭਾਈ ਨੇ ਬੈਲਟ ਸਾਈਨ ਕਰਨੀ ਹੈ ਭਾਈ ਵੀ ਕੈਨ ਡੂ ਅ ਗਿਵ ਅਵੇ ਫੋਰ ਵਨ ਸਬਸ ਸੋ ਜਿਹੜਾ ਵੀ ਕੋਈ ਜਿੱਤੂਗਾ ਉਹਨੂੰ ਇੱਕ ਬੈਲਟ ਮਿਲੂਗੀ ਅਤੇ ਇੱਕ ਰਿਸਟ ਸਟ੍ਰੈਪਸ ਸੋ ਆਈ ਟ੍ਰਾਈ ਹੇਅਰ ਇੱਥੇ ਕਰਦਾ ਯਾ ਐਨੀਵੇ ਥੈਂਕ ਯੂ ਵਨ ਸਬਸ ਔਰ ਮੈਂ ਹੋਪ ਕਰਦਾ ਕਿ ਇਹ ਬੈਲਟ ਜਿਹਦੇ ਕੋਲ ਜਾਏਗੀ ਉਹਨੂੰ ਮੇਰੇ ਕੋਲ ਆਟੋਗ੍ਰਾਫ ਕੀਤੀ ਦੇਣ ਵਾਲੇ ਨੇ ਕਿਸੇ ਵੀ ਇਵੈਂਟ ਦੇ ਵਿੱਚ ਮਾਈਟ ਵੀ ਰਿਸਟ੍ਰੈਪਸ ਆਲਸੋ ਯੈਪ ਰਿਸਟ੍ਰੈਪਸ ਔਰ ਉਹਦੇ ਨਾਲ ਬੈਲਟ ਮਿਲੇਗੀ ਉਹ ਇਹਦਾ ਵਧੀਆ ਯੂਜ਼ ਕਰੇਗਾ ਉਹ ਸਪੋਰਟ ਕਰੇਗਾ ਡੈਡਲਿਫਟ ਕਰੇਗਾ ਔਰ ਅੱਛੀ ਬੋਡੀ ਬਣਾਏਗਾ ਹਾਂਜੀ ਸੰਧੂ ਸਾਹਿਬ ਕੋਈ ਤੁਹਾਡਾ ਸਵਾਲ ਹੈ ਅਗਰ ਦੱਸ ਦਿਓ ਹਾਂਜੀ ਕੋਈ ਤੁਹਾਡਾ ਸਵਾਲ ਹੈ ਅਗਰ ਦੱਸ ਦਿਓ ਮੇਰੇ ਵੱਲੋਂ ਮੇਰਾ ਸਵਾਲ ਭਾਈ ਇਹ ਆ ਵੀ ਸਲਮਾਨ ਖਾਨ ਨੂੰ ਲਈਏ ਜਾਂ ਇਹਨੂੰ ਅਜੇ ਦੇਵ ਕਰਨ ਲਈ ਭਾਈ ਵੀ ਆਉਂਦੇ 5 ਮਿੰਟ ਵਾਸਤੇ ਮੈਂ ਵਿੱਚ ਪੀ ਮੈਨ ਬਣਿਆ ਹੋਇਆ ਤੇ ਉਹ ਫਿਲਮ ਤੁਸੀਂ ਜਿਆਦਾ ਸਾਰੇ ਜਣੇ ਵੇਖ ਕੇ ਆਏ ਮੈਂ ਬਹੁਤ ਸੋਹਣੀ ਐਕਟਿੰਗ ਕੀਤੀ ਭਾਈ ਕੀਤੀ ਬਹੁਤ ਵਧੀਆ ਬਹੁਤ ਬਿਲਕੁਲ ਨੈਚੁਰਲ ਐਕਟਰ ਹੈ ਜੀ ਮੁੰਡਾ ਲੱਗਦਾ ਨਹੀਂ ਕਿਤੇ ਕਿ ਨੈਚੁਰਲ ਕੋਈ ਕੰਮ ਕੀਤਾ ਇਹਨੇ ਸੋ ਬਹੁਤ ਬੌਨ ਬੌਨ ਐਕਟਰ ਲੱਗਦਾ ਇਦਾਂ ਵੀ ਪਹਿਲੇ ਹੀ ਐਕਟਿੰਗ ਕਰ ਦੇਖੋ ਮੇਰੀ ਗੱਲ ਸੁਣੋ ਇੰਗਲਿਸ਼ ਵਿੱਚ ਦੋ ਹਰ ਇੱਕ ਬੰਦੇ ਦਾ ਭਾਈ ਇਹ ਤਾਂ ਗੱਲ ਮੰਨਦੇ ਨੇ ਕਿ ਹਰ ਇੱਕ ਬੰਦੇ ਦਾ ਇੱਕ ਐਂਗਲ ਹੁੰਦਾ ਹਨਾ ਜਿਹੜੇ ਐਂਗਲ ਤੋਂ ਕੈਮਰਾ ਨੂੰ ਫੇਸ ਕਰਦਾ ਸਰਕਲ ਚ ਮੈਂ ਤਾਂ ਉਹ ਉਸੇ ਤੇ ਆ ਰਿਹਾ ਸ਼ੇਪ ਹਰ ਇੱਕ ਬੰਦੇ ਦਾ ਇੱਕ ਐਂਗਲ ਹੁੰਦਾ ਕਿਸੇ ਦਾ ਕਿਸੇ ਪਾਸੇ ਦਾ ਇਹ ਮੇਰਾ ਵੀ ਇੱਕ ਐਂਗਲ ਆ ਵੀ ਛਾਤੀ ਦੇ ਉੱਤੇ ਵੇਖੋ ਸੋਹਣਾ ਥੱਲੇ ਤੁਸੀਂ ਨਾ ਜਾਓ ਇੰਨਾ ਇਹ ਤਾਂ ਥੋੜਾ ਜਿਆਦਾ ਕਲੋਜ਼ ਅਪ ਹੋ ਗਿਆ ਤੁਸੀਂ ਇੰਨੇ ਨੂੰ ਲਓ ਤੁਸੀਂ ਕੋਈ ਕਾਸਟ ਕਰ ਸਕਦਾ ਮੈਨੂੰ ਕਲੋ ਗ੍ਰਾਫਿਕਸ ਕਰ ਸਕਦੇ ਵੀਐਫਐਕਸ ਹੋ ਸਕਦਾ ਵੀਐਫਐਕਸ ਸਭ ਕੁਝ ਹੋ ਸਕਦਾ ਅੱਜ ਕੱਲ ਟੈਕਨੋਲੋਜੀ ਨਾਲ ਸਭ ਕੁਝ ਪੋਸੀਬਲ ਹੈ ਮੈਨੂੰ ਕੀਤਾ ਜੀ ਇੱਕ ਵਾਰੀ ਉਹਨੇ ਆਪਣਾ ਇਨਸੈਪਸ਼ਨ ਦੇ ਰੱਖਣੀ ਹੈ ਕੋਈ ਇਫ ਯੂ ਵਾਂਟ ਕਮ ਇਨ ਜਸੀ ਬਾਤ ਨਹੀਂ ਜਿਹੜਾ ਸਕਰੀਨ ਵਰਜ਼ਨ ਬਣਾਇਆ ਜਿਹੜਾ ਆਪਣਾ ਡਾਇਰੈਕਟਰ ਹੈ ਇਨਸੈਪਸ਼ਨ ਦਾ ਉਹਨੂੰ ਲਿਆ ਪਹਿਲਾਂ ਕਿਤੇ ਕਾਸਟ ਮੈਂ ਛੱਡਤੀ ਮੈਂ ਫਿਰ ਹਿਮਨ ਮਿਲਦੀ ਸੀ ਇੱਧਰ ਭਾਈ ਦੇ ਨਾਲ ਮੈਂ ਫਿਰ ਰਹਿਣ ਤੋਂ ਕੋਈ ਗੱਲ ਉਹ ਨਾ ਚਾਹੀਦਾ ਸੀ ਐਕਚੁਅਲੀ ਹੀ ਇਜ਼ ਅ ਰੀਲੀ ਗੁੱਡ ਡਾਇਰੈਕਟਰ ਬਹੁਤ ਮੁੰਡਾ ਵਧੀਆ ਟੈਕਨੋਲੋਜੀ ਨਾਲ ਕੰਮ ਕਰਦਾ ਮੈਂ ਦੇਖਦਾ ਮੈਂ ਨਾਲ ਨਾਲ ਅਸੀਂ ਜਿੰਨੇ ਵੀ ਤੁਸੀਂ ਵਲੌਗਸ ਦੇਖਦੇ ਪਏ ਹੋ ਐਡਿਟ ਕਰ ਦਿੰਦਾ ਸ਼ਾਮ ਨੂੰ ਰੈਡੀ ਹੁੰਦੇ ਆ ਔਰ ਐਵਰੀ ਡੇ ਦਾ ਜੋ ਅਸੀਂ ਸ਼ੂਟ ਕੀਤਾ ਹੁੰਦਾ ਉਹਨੂੰ ਦਵਾ ਦਵ ਐਡਿਟ ਕਰਕੇ ਔਰ ਤੁਸੀਂ ਕਿਹਦਾ ਕੈਮਰਾ ਵਰਕ ਵੀ ਦੇਖੋਗੇ ਜਿਹੜੇ ਲੋਕ ਸਮਝਦੇ ਨੇ ਇਸ ਚੀਜ਼ ਨੂੰ ਕਿ ਜਿਹੜੇ ਕੈਮਰੇ ਸਾਹਮਣੇ ਕੰਮ ਕਰਦੇ ਨੇ ਜਾਂ ਇੰਡਸਟਰੀ ਨਾਲ ਰਿਲੇਟਡ ਨੇ ਸੋ ਹੀ ਇਜ਼ ਟੈਕਨੀਕਲੀ ਵੈਰੀ ਸਾਊਂਡ ਔਰ ਬਹੁਤ ਹੀ ਜ਼ਿਆਦਾ ਇਹਨੂੰ ਨੌਲੇਜ ਹੈ ਇਸ ਚੀਜ਼ ਬਾਰੇ ਔਰ ਮੈਂ ਵੀ ਥੋੜ੍ਹਾ ਜਿਹਾ ਸਿੱਖਣ ਦੀ ਕੋਸ਼ਿਸ਼ ਕਰ ਰਿਹਾ ਇਹਦੇ ਕੋਲੋਂ ਅਤੇ ਮੈਨੂੰ ਥੋੜ੍ਹਾ ਜਿਹਾ ਥੈਂਕ ਯੂ ਸੋ ਮਚ ਯਾਰ ਤੁਹਾਡੇ ਕੋਲ ਇਹ ਗੱਲ ਸੁਣ ਕੇ ਨਾ ਮੈਨੂੰ ਬਹੁਤ ਵਧੀਆ ਫੀਲ ਹੋਇਆ ਇਹ ਵੀ ਜ਼ਿਆਦਾ ਪੈਸੇ ਨਹੀਂ ਦਿੱਤਾ ਨਹੀਂ ਬਿਲਕੁਲ ਇਹਨੂੰ ਕੋਈ ਪੈਸਾ ਨਹੀਂ ਦਿੱਤਾ ਬਾਅਦ 'ਚ ਪੈਸੇ ਲਵਾਂਗੇ ਪੈਸੇ ਲਵਾਂਗੇ ਜ਼ਰੂਰ ਪੈਸੇ ਲਵਾਂਗੇ ਜ਼ਰੂਰ ਇਹ ਕਿਹੜੀ ਗੱਲ ਪਰ ਨਹੀਂ ਇਹਦਾ ਸੈਂਸ ਆਫ ਹਿਊਮਰ ਇਹ ਔਰ ਇੱਕ ਜਿਹੜਾ ਨੈਚੁਰਲ ਇਹਦਾ ਬਿਹੇਵੀਅਰ ਹੈ ਨਾ ਬਹੁਤ ਹੀ ਵਧੀਆ ਦੇਖਣ ਨੂੰ ਸਾਈਜ਼ ਬਹੁਤ ਵੱਡਾ ਪਰ ਸੁਭਾਅ ਇੱਕ ਬੱਚਿਆਂ ਵਾਲਾ ਸੋ ਭਾਈ ਹੁਣ ਵਾਪਸ ਜਾਣਗੇ ਗਾਮਾ ਪਹਿਲਵਾਨ ਦੀ ਸ਼ੂਟਿੰਗ ਕਰਨ ਸਲਮਾਨ ਖਾਨ ਨਾਲ ਮੇਰੀ ਗੱਲ ਕਰਨੀ
ਇਹ ਵੀ ਹੈਗਾ ਇਹ ਵੀ ਸਾਡਾ ਕੈਮਰਾਮੈਨ ਆ ਕੈਮਰਾਮੈਨ ਨਹੀਂ ਕਹਿਣਾ ਤੁਹਾਨੂੰ ਭਰਾ ਇਹ ਵੀ ਏ ਡੀ ਆ ਬਾਈ ਇਹਨੇ ਅੱਜ ਅੱਜ ਡਰੋਨ ਸ਼ਾਟ ਸਾਰੇ ਇਹਨੇ ਲਏ ਭਾਈ ਨੂੰ ਨੰਗਾ ਭਾਈ ਨੂੰ ਨੰਗਾ ਕਰਕੇ ਸੈਂਟਰ 'ਚ ਨੰਗਾ ਕਰਕੇ ਇਹਨੇ ਲਏ ਸਪਲੀਮੈਂਟੇਸ਼ਨ ਆਫ ਦੈਟ ਮਿਲਕ ਔਰ ਜੋ ਤੁਸੀਂ ਮਲਾਈ ਨੂੰ ਉੱਚੋਂ ਬਟਰ ਕੱਢਦੇ ਹਾਂ ਦੈਟ ਬਟਰ ਇਜ਼ ਅ ਸਪਲੀਮੈਂਟੇਸ਼ਨ ਆਫ ਦੈਟ ਫੈਟ ਔਰ ਉਸੇ ਬਟਰ ਦੇ ਵਿੱਚੋਂ ਅਸੀਂ ਵੀ ਕੈਨ ਮੇਕ ਅ ਘਿਓ ਜਿਹਨੂੰ ਕਹਿ ਦਿੰਦੇ ਹਾਂ ਨਾ ਅਸੀਂ ਉਹਨੂੰ ਵੱਖਰਾ ਕਰ ਦਿੰਦੇ ਹਾਂ ਸੋ ਦੈਟ ਇਜ਼ ਦਾ ਸਪਲੀਮੈਂਟੇਸ਼ਨ ਆਫ ਦੈਟ ਬਟਰ ਸੋ ਇਸੇ ਤਰ੍ਹਾਂ ਅਸੀਂ ਦੁੱਧ ਦੇ ਵਿੱਚ ਜੋ ਪ੍ਰੋਟੀਨ ਹੈ ਉਹਨੂੰ ਕੰਟੈਂਟ ਨੂੰ ਵੱਖਰਾ ਕਰ ਦਿੰਦੇ ਹਾਂ ਦੈਟ ਪ੍ਰੋਟੀਨ ਇਜ਼ ਸਪਲੀਮੈਂਟੇਸ਼ਨ ਆਫ ਦਾ ਮਿਲਕ ਸੋ ਪ੍ਰੋਟੀਨ ਇਜ਼ ਅ ਬਾਇਓ ਪ੍ਰੋਡਕਟ ਆਫ ਮਿਲਕ ਹੁਣ ਜਿਸ ਬੰਦੇ ਨੂੰ ਲਾਈਕ ਪਰਸਨ ਲਾਈਕ ਮੀ 140 ਕੇਜੀ ਬਾਡੀ ਵੇਟ ਜੇ ਦਿਨ ਦੇ ਵਿੱਚ ਅਕੋਰਡਿੰਗ ਟੂ ਬਾਡੀ ਵੇਟ ਮੈਂ 350 ਗ੍ਰਾਮ ਜਾਂ 400 ਗ੍ਰਾਮ ਪ੍ਰੋਟੀਨ ਖਾਣੀ ਹੈ ਔਰ ਮੈਂ 10 ਕਿਲੋ ਦੁੱਧ ਨਹੀਂ ਪੀ ਸਕਦਾ ਇਟਸ ਨੋਟ ਪੋਸੀਬਲ ਵੀ ਮੇਰਾ ਡਾਈਜੈਸ਼ਨ ਸਿਸਟਮ ਉਹਨੂੰ ਅਬਜ਼ੋਰਬ ਹੀ ਨਹੀਂ ਕਰ ਸਕਦਾ ਬਟ ਅਗਰ ਮੈਂ ਉਹੀ ਪਾਊਡਰ ਫੋਰਮ 'ਚ 150 ਜਾਂ 200 ਗ੍ਰਾਮ ਪਰ ਡੇ ਲਵਾਂਗਾ ਬਾਡੀ ਜਿਹੜੀ ਈਜ਼ੀਲੀ ਉਹਨੂੰ ਡਾਈਜੈਸਟ ਕਰ ਸਕਦੀ ਹੈ ਔਰ ਮੇਰੀ ਜਿਹੜੀ ਸਪਲੀਮੈਂਟੇਸ਼ਨ ਦੀ ਜ਼ਰੂਰਤ ਹੈ ਰੋਜ਼ ਦੀ ਪੂਰੀ ਹੋ ਜਾਂਦੀ ਹੈ ਸੋ ਸਪਲੀਮੈਂਟੇਸ਼ਨ ਇਜ਼ ਨੋਟ ਬੈਡ ਬਟ ਸਟੀਰੋਇਡਸ ਆਰ ਰੀਲੀ ਬੈਡ ਜਿਹੜੇ ਸਪਲੀਮੈਂਟੇਡ ਸਪਲੀਮੈਂਟਸ ਹੈਗੇ ਆ ਚੰਗੇ ਔਰਗੈਨਿਕ ਬ੍ਰੈਂਡ ਦੇ ਯੂ ਕੈਨ ਗੋ ਫੋਰ ਦੈਟ ਐਂਡ ਦੇ ਵਿਲ ਹੈਲਪ ਯੂ ਅਲੋਟ ਬਟ ਇਫ ਯੂ ਆਰ ਵਰਕਿੰਗ ਹਾਰਡ ਯੂ ਆਰ ਡੂਇੰਗ ਅ ਵਰਕ ਇਨ ਅ 10 to 12 hours a day ਦੈਨ ਯੂ ਕੈਨ ਜਸਟ ਟ੍ਰੇਨ ਅ 3 days or 4 days a week ਸੋ ਗਿਵ ਯੂ ਬਾਡੀ ਟੂ ਰੈਸਟ ਪ੍ਰੋਪਰਲੀ ਟ੍ਰਾਈ ਟੂ ਸਲੀਪ ਐਜ ਮਚ ਐਜ ਪੋਸੀਬਲ ਐਟਲੀਸਟ 6 hours 5 hours to 6 hours or 7 hours carbs intake so slowly slowly you can try to be keep up on the high carb so a lot of people I know from apne jina india to aunde hai every can they just take weight protein powder if that one okay vinder paji da it doesn't work that way this such thing as weight protein powder that's going to do that so 80% is all your diets anything on top of that is your supplements anything that you're missing in your foods the supplements are going to top that up basically ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ ਘੁੰਮਣ ਆਈ ਐਮ ਬੀ ਬੀ ਪ੍ਰੋ ਫਰੋਮ ਇੰਡੀਆ ਅਤੇ ਦੋਸਤੋ ਅੱਜ ਦਾ ਸਵਾਲ ਜੋ SS ਪ੍ਰੋਡਕਸ਼ਨ ਦੇ ਪੇਜ 'ਤੇ ਆਇਆ ਹਰਪ੍ਰੀਤ ਕੌਰ ਜੀ ਨੇ ਜਿਨ੍ਹਾਂ ਨੇ ਸਿਡਨੀ ਤੋਂ ਸਵਾਲ ਪੁੱਛਿਆ ਕਿ ਜਿਹੜੇ ਡਾਇਬਟਿਕ ਪੇਸ਼ੈਂਟ ਨੇ ਉਹਨਾਂ ਨੂੰ ਟ੍ਰੇਨਿੰਗ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਔਰ ਉਹਨਾਂ ਦਾ ਡਾਇਟ ਪਲਾਨ ਕੀ ਹੋਣਾ ਚਾਹੀਦਾ ਸਭ ਤੋਂ ਪਹਿਲੀ ਚੀਜ਼ ਤਾਂ ਹਰਪ੍ਰੀਤ ਕੌਰ ਜੀ ਥੈਂਕ ਯੂ ਸੋ ਮਚ ਜੋ ਤੁਸੀਂ ਸਵਾਲ ਪੁੱਛਿਆ ਕਿਉਂਕਿ ਮੈਂ ਦੇਖਿਆ ਵੀ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਡਾਇਬਟਿਕ ਹੋ ਚੁੱਕੇ ਨੇ ਸੋ ਕੁਝ ਲੋਕਾਂ ਵਿੱਚ ਹੈਰੀਡਿਟੀ ਹੁੰਦੀ ਹੈ ਔਰ ਥੋੜ੍ਹਾ ਸਾਡਾ ਜਿਹੜਾ ਰੋਂਗ ਵੇ ਆਫ ਲਿਵਿੰਗ ਸਟਾਈਲ ਹੈ ਉਹ ਵੀ ਇਸ ਚੀਜ਼ ਨੂੰ ਮੈਂ ਸਮਝਦਾ ਕਿ ਇਸ ਬਿਮਾਰੀ ਲਈ ਬਹੁਤ ਜ਼ਿੰਮੇਦਾਰ ਹੈ ਔਰ ਸਿਆਣੇ ਕਹਿੰਦੇ ਨੇ ਵੀ ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ ਹੈ ਸੋ ਜਿੰਨਾ ਪਰਹੇਜ਼ ਰੱਖਿਆ ਜਾਏ ਇਸ ਬਿਮਾਰੀ ਦੇ ਦੌਰਾਨ ਕਿ ਸਾਨੂੰ ਸਿੰਪਲ ਸਵੀਟ ਜਿਹੜੀ ਹੈਗੀ ਹੈ ਸਿੰਪਲ ਕਾਰਬਜ਼ ਨੂੰ ਨਹੀਂ ਲੈਣੇ ਚਾਹੀਦੇ ਸ਼ੂਗਰ ਨੂੰ ਅਵੋਇਡ ਕਰਨਾ ਚਾਹੀਦਾ ਜਿੰਨਾ ਅਸੀਂ ਕਰ ਸਕਦੇ ਹਾਂ ਸੋ ਪਰਹੇਜ਼ ਰੱਖੋ ਕਿ ਤੁਹਾਨੂੰ ਸਾਡੀ ਸ਼ੂਗਰ ਲੈਵਲ ਜਿਹੜਾ ਬਹੁਤ ਜ਼ਿਆਦਾ ਆ ਹੀ ਨਾ ਜਾਵੇ ਔਰ ਵਾਕ ਮੋਰਨਿੰਗ ਵਾਕ ਜਿਹੜੀ ਹੈ ਉਹ ਬਹੁਤ ਜ਼ਿਆਦਾ ਜਿਹੜੇ ਪੇਸ਼ੈਂਟ ਜਿਮ 'ਚ ਨਹੀਂ ਜਾ ਸਕਦੇ ਜਾਂ
ਜਿਨ੍ਹਾਂ ਕੋਲ ਟਾਈਮ ਨਹੀਂ ਹੈ ਜਾਂ ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਗਈ ਹੈ, ਮੈਂ ਉਹਨਾਂ ਨੂੰ ਇੱਕ ਜ਼ਰੂਰ ਰਿਕੁਐਸਟ ਕਰਾਂਗਾ ਸਵੇਰ ਨੂੰ ਅੱਧਾ ਪੌਣਾ ਘੰਟਾ ਵਾਕ ਜ਼ਰੂਰ ਕਰਿਆ ਕਰੋ ਖਾਲੀ ਪੇਟ। ਉਹਦੇ ਨਾਲ ਕੀ ਹੈ ਵੀ ਜਿਹੜਾ ਰੈਂਡਮਲੀ ਸਾਡਾ ਗਲੂਕੋਜ਼ ਲੈਵਲ ਸਵੇਰ ਨੂੰ ਜੋ ਡਾਊਨ ਹੁੰਦਾ ਔਰ ਸਾਡਾ ਸ਼ੂਗਰ ਲੈਵਲ ਜਿਹੜਾ ਨੀਚੇ ਚਲਾ ਜਾਂਦਾ ਹੈ ਔਰ ਉਹ ਫਿਰ ਸਾਡੀ ਬਾਡੀ ਵਾਸਤੇ ਬਹੁਤ ਹੀ ਅੱਛਾ ਹੈ ਔਰ ਸਾਰਾ ਦਿਨ ਜਿਹੜੀ ਅਸੀਂ ਆਪਣੀਆਂ ਜੇਕਰ ਮੀਲਸ ਡਾਇਟ ਦੇ ਪ੍ਰੋਪਰ ਪਲੈਨ ਨਾਲ ਖਾਂਦੇ ਹਾਂ ਅਤੇ ਸਾਡਾ ਜਿਹੜਾ ਹਮੇਸ਼ਾ ਸ਼ੂਗਰ ਜਿਹੜੀ ਕੰਟਰੋਲ ਵਿੱਚ ਰਹਿੰਦੀ ਹੈ। ਸੋ ਵੇਟ ਟ੍ਰੇਨਿੰਗ ਵੀ ਬਹੁਤ ਜ਼ਰੂਰੀ ਹੈ ਜੀ, ਜੇ ਕਿਸੇ ਯੰਗਸਟਰਸ ਨੂੰ ਜਾਂ ਥੋੜ੍ਹੀ ਏਜ ਦੇ ਕਿਸੇ ਨੌਜਵਾਨ ਨੂੰ ਜਾਂ ਕਿਸੇ ਲੜਕੀ ਨੂੰ ਜਾਂ ਕਿਸੇ ਫੀਮੇਲ ਨੂੰ ਡਾਇਬਟੀਜ਼ ਹੋ ਗਈ ਹੈ ਅਤੇ ਉਹਨਾਂ ਨੂੰ ਜਿਮ 'ਚ ਜ਼ਰੂਰ ਜਾਣਾ ਚਾਹੀਦਾ। ਜਿਮ ਜਾ ਕੇ ਇੱਕ ਅੱਧੇ ਘੰਟੇ ਦਾ ਵਰਕਆਊਟ ਸੈਸ਼ਨ ਅਤੇ ਇੱਕ ਅੱਧੇ ਘੰਟੇ ਦੀ ਵਾਕ ਜ਼ਰੂਰ ਕਰਨੀ ਚਾਹੀਦੀ ਹੈ। ਸੋ ਇੰਨੀ ਕੁ ਮੈਨੂੰ ਨੌਲੇਜ ਪਤਾ ਇਹਦੇ ਬਾਰੇ, ਬਾਕੀ ਤੁਸੀਂ ਕਿਸੇ ਅਸੇ ਅੱਛੇ ਡਾਕਟਰ ਨਾਲ ਡਾਇਬਟਿਕ ਨਿਊਟ੍ਰੀਸ਼ਨ ਨਾਲ ਕੰਸਲਟ ਕਰ ਸਕਦੇ ਹੋ, ਪਰ ਫਿਰ ਵੀ ਆਲ ਕਾਇੰਡ ਆਫ ਗ੍ਰੇਨਸ ਜਿਹੜੇ ਅਸੀਂ ਸਪੈਸ਼ਲ ਪੰਜਾਬ ਵਿੱਚ ਕਹਿ ਦਿੰਦੇ ਹਾਂ ਮੱਕੀ ਬਾਜਰਾ ਔਰ ਵੀਟ, ਸਾਰੇ ਫੂਡ ਜਿਹੜੇ ਸੀਡਸ ਨੇ ਇਹਨਾਂ ਨੂੰ ਮਿਲਾ ਕੇ ਹਰ ਤਰ੍ਹਾਂ ਦੇ ਆਟੇ ਦੀ ਰੋਟੀ ਬਣਾ ਕੇ ਖਾਧੀ ਜਾਵੇ, ਉਹ ਵੀ ਰੈਂਡਮਲੀ ਸਾਡੇ ਜਿਹੜੇ ਸ਼ੂਗਰ ਹੈ ਉਹਦੇ ਲੈਵਲ ਨੂੰ ਕੰਟਰੋਲ ਕਰਦੀ ਹੈ। ਸੋ ਮੈਨੂੰ ਲੱਗਦਾ ਕਿ ਮੈਂ ਕੋਸ਼ਿਸ਼ ਕੀਤੀ ਜਿੰਨਾ ਕੁ ਮੈਨੂੰ ਆਉਂਦਾ ਮੈਂ ਤੁਹਾਨੂੰ ਦੱਸਿਆ, ਬਟ ਫਿਰ ਵੀ ਤੁਸੀਂ ਕਿਸੇ ਅੱਛੇ ਡਾਇਬਟਿਕ ਡਾਕਟਰ ਔਰ ਡਾਇਬਟਿਕ ਨਿਊਟ੍ਰੀਸ਼ਨ ਕੋ ਜਾਓ। ਪਰ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ ਵੀ ਟ੍ਰੇਨਿੰਗ ਕਰਨੀ ਚਾਹੀਦੀ ਹੈ, ਹਾਂਜੀ ਡਾਇਬਟਿਕ ਪੇਸ਼ੈਂਟ ਨੂੰ ਜਿਮ ਵਿੱਚ ਜਾਣਾ ਜ਼ਰੂਰ ਚਾਹੀਦਾ, ਉਹਨੂੰ ਮੋਰਨਿੰਗ ਵਾਕ ਜ਼ਰੂਰ ਕਰਨੀ ਚਾਹੀਦੀ ਹੈ ਜਾਂ ਟ੍ਰੈਡਮਿਲ 'ਤੇ ਜੋਗਿੰਗ ਜ਼ਰੂਰ ਕਰਨੀ ਚਾਹੀਦੀ ਹੈ। ਐਕਸਰਸਾਈਜ਼ ਕਰੋ, ਸਟੇ ਫਿਟ, ਸਟੇ ਹੈਲਦੀ।